स्वीट मार्डन की पुस्तक आत्मविश्वास का चमत्कार का अगला विषय है प्रबल दुश्मन डर। शेक्सपीयर ने लिखिया कि साढ़े भरम ही सानू सब तो वध धोखा देंदे हैं। साढ़े हाथ विचो ओ चीज़ा निकल जांदियां जिन्हां नू असी सफलता नाल प्राप्त कर सकते सी, पर भरम करके सफलता विच शक नाल असी ओ चीज़ा नू प्राप्त करन दा यतन ही नहीं करते। मनुखी जीवन नू खत्म करन वाले विचारां दा सब तो वड्डा साधन डर है। डर दे कारण चरित्र डिगदा है, बीमारी दे कारण बनदे हन, खुशी खत्म हुंदी है, सफलता प्राप्ति औखी हो जाती है ते ख्वाहिशां खत्म हुंदियां हन। डर सब बुराइयां दी जड़ है, इसे करके लहू निर्जीव हो जाता है, शक्ति घट हुंदी है, पाचन किरिया कमजोर हुंदी है, सफल होण नहीं दिंदी। डर जवानी च कदम नहीं रखण दिंदा, बुढ़ापे च मारू बीमारी का काम करता है, उत्साह खुशी खत्म हो जाती है। डॉक्टर विलियन होलकोल का कहना है कि मारू हालतों में डर पैदा होता है, शक भावें थोड़ा हो बहुत काम विच रोक जरूर बनता है, शरीरक तौर पर भी काम करता है, शरीर के वह अंग असमर्थ हो जाते हैं जिहड़े काम करते हैं। डर दे लक्षण शरीर दियां नाड़ां च फैल जांदे हन ते कारज शक्ति नूं खत्म करदे हन। होरेस फ्लैचर ने कहा कि डर दी तुलना वातावरण विच कार्बन डाइऑक्साइड गैस फैल जाण नाल कीती जा सकती है। यह गैस जीवन लई हानिकारक हुंदी है। डर दे कारण मानसिक ते अध्यात्मक पतन हुंदा है, जीवन खत्म हुंदा है, फिर भी असीं जन्म काल तों ही डर नूं अपने मन विच जगह दिंदे हां। इस राक्षस का साढ़े मन से शासन हो जाता है। असी बच्चों बड़े तरीके डराने, कई लोग खूंखार जीव जंतु वेखण की हिम्मत नहीं कर सकते क्योंकि माँ प्यो बचपन में ही उस जीव जंतु का नाम लैके उन्हें डराते, भावें कि भी हानि रहित हो। बाल मन से डर की डूंगी छाप लग जाती है, समा पा के डर की वो छाप अजि उभर जाती है जिमें किसी रुख तने ते लिखे गए अखर। समय के नाल नाल वो बच्चे के मन से डर अंकित करते हैं। जीवन भर वो अपने हिरदे की अख नाल डर वेखते रहते हैं तो उन्हों का अपना जीवन खुशी रूप धुप न फैलन नहीं दिता। एक आस्ट्रेलियन लेखक ने कहा है एक बच्चे लई इस तो वड्डी बदकिस्मती होर की हो सकती है कि उन्हूं अजिही मां मिले जिहड़ी उहदे मन विच डर दी भावना भरदी होई उन्हूं सताउंदी रहे। जिहड़ी मां बाल नूं डराए बिना कोई कम नहीं करन दिंदी, वह जीवन रूपी इस पात्र नूं उम्र भर जहरीला ही बना दिंदी है। हज़ारां लोग अजिहे हन जिहड़े जरा जी गल ते कंब कंब उठदे ने, कमजोरी च फसते ने, आलसी हो जाते ने, शरीरक दृष्टि नाल चुस्त नहीं रह सकते। कारण यही हुंदा कि बार बार डरा के मां बाल दी हिम्मत ढोंदी रही। हिम्मत, आत्म निर्भरता, आत्म काबू ते सहन शक्ति सफलता दे मुख कारण हैं, पर सिर्फ डर दे कारण सब मंद हो जाते हैं। डॉक्टर लीन ने फिक्यानी ने लिखा है कि मैं लगातार 20 साल तक अपराध मनोविज्ञान का अध्ययन किया, मैं हज़ारा बार इस तत्थ को मनना पिया कि जे माँ प्यो उन्हां नूं शरीर रचना ते क्रिया विज्ञान संबंधी जानकारी देंदे रहन तां 80% तो वध बच्चियां नूं अपराधी मनबिरती तो बचाया जा सकता सी। जीवन विच हिम्मत दा आधार बचपन विच दित्तियां गईयां भावनात्मक प्रेरनावां ही हुंदियां। मावां ते बच्चियां दी सेवा करन वालियां इस्त्रियां बच्चियां नूं डराउण लई भूत प्रेत दा बहाना भी बना लैंदियां। उन्हां दा ख्याल हुंदा है कि बच्चियां नूं अपना आग्याकारी बनाउण दा तरीका उन्हां नूं डराउंदे रहना ही है। मातावां अक्सर कहा करदियां हन कि भूत खा जाएगा, बाल नूं डर विखाउणा बड़ी वड्डी भुल है। जे बाल नूं दस दित्ता जाए कि जो रोशनी विच है उही हनेरे च भी है तां बच्चे दे मन दा डर दूर हो सकदा है। बहादुर बच्चा भी डर नाल डरपोक बन जाता, इस तरह बाल की खेड भावना भी बर्बाद हो जाती है, खुशी खत्म हो जाती है। यह भयंकर मजाक है।
ਕਈ ਮਾਵਾਂ ਆਪਣੀ ਸ਼ਕਤੀ ਬਾਲਾਂ ਦੀ ਚਿੰਤਾ ਲਈ ਖਰਚ ਕਰਦੀਆਂ ਹਨ। ਕਈ ਵਾਰ ਉਹ ਕਲਪਨਾ ਰਾਹੀਂ ਬੁਰੇ ਸੁਪਨੇ ਵੇਖਦੀਆਂ ਹਨ, ਵਕਤ ਤੋਂ ਪਹਿਲਾਂ ਬੁੱਢੀਆਂ ਹੋ ਜਾਂਦੀਆਂ ਹਨ। ਇਸ ਤਰ੍ਹਾਂ ਚਿੰਤਾ ਕਰਨਾ ਉਹ ਆਪਣਾ ਫਰਜ਼ ਸਮਝਦੀਆਂ ਹਨ ਅਤੇ ਬਾਲਾਂ ਲਈ ਡੂੰਘੇ ਪਿਆਰ ਦਾ ਸਬੂਤ ਦਿੰਦੀਆਂ ਹਨ। ਅਜਿਹੇ ਬਾਲਾਂ 'ਚ ਮਾਂ ਦੀਆਂ ਪੈਦਾ ਕੀਤੀਆਂ ਤਰਕਹੀਣ ਡਰ ਦੀਆਂ ਭਾਵਨਾਵਾਂ ਬਹਿ ਜਾਂਦੀਆਂ ਹਨ। ਅਜਿਹੇ ਲੋਕਾਂ ਨੂੰ ਦੁਨੀਆ ਚਿੰਤਾ ਦੇ ਭੂਤ ਥੱਲੇ ਦੱਬੀ ਹੋਈ ਕਹਿੰਦੀ ਹੈ। ਇਸ 'ਚ ਹੈਰਾਨੀ ਦੀ ਕਿਹੜੀ ਗੱਲ ਹੈ? ਖੁਸ਼ ਨਜ਼ਰ ਆਉਣ ਵਾਲੇ ਬਾਲਾਂ ਦਾ ਵੀ ਮਨ ਅਸਲੀ ਖੁਸ਼ੀ, ਉਤਸ਼ਾਹ, ਹੁਲਾਸ ਅਤੇ ਖੁਸ਼ੀ ਤੋਂ ਪਰੇ ਰਹਿੰਦਾ ਹੈ। ਉਹਨਾਂ ਨੂੰ ਸੁੱਖ ਚੈਨ ਵੀ ਨਹੀਂ ਮਿਲਦਾ। ਕੱਲ੍ਹ ਦੀ ਚਿੰਤਾ ਦੇ ਕਾਰਨ ਸਿਹਤ ਅਤੇ ਉਮਰ ਦੋਵੇਂ ਕਮਜ਼ੋਰ ਹੋ ਜਾਂਦੀਆਂ ਹਨ। ਜਿਨ੍ਹਾਂ ਦੇ ਮਨ 'ਚ ਡਰ ਦੀ ਭਾਵਨਾ ਹੁੰਦੀ ਹੈ ਉਹ ਦੂਜਿਆਂ 'ਤੇ ਵੀ ਉਹੀ ਡਰ ਪਾਉਂਦੇ ਹੈ। ਇਹਨਾਂ ਯਤਨਾਂ ਨਾਲ ਉਹ ਬਾਲਾਂ ਦੀ ਸੰਵੇਦਨਾ ਅਤੇ ਸੁੰਦਰਤਾ ਦ੍ਰਿਸ਼ਟੀ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੰਦੇ ਆ। ਚਿੰਤਾ ਇੱਕ ਲਾਇਲਾਜ ਬਿਮਾਰੀ ਹੈ, ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ। ਇਨਸਾਨ ਆਪਣੇ ਜੀਵਨ ਦਾ ਕੀਮਤੀ ਸਮਾਂ ਵੀ ਬੇਕਾਰ ਦੀ ਚਿੰਤਾ 'ਚ ਬਿਤਾਉਂਦਾ ਹੈ। ਅਜਿਹੇ ਲੋਕਾਂ ਦੇ ਵਾਲ ਵਕਤ ਤੋਂ ਪਹਿਲਾਂ ਸਫੈਦ ਹੁੰਦੇ ਹੈ, ਜਲਦੀ ਉਹ ਮਰ ਜਾਂਦੇ ਹੈ। ਭਵਿੱਖ ਦੀ ਚਿੰਤਾ ਕਰਨੀ ਬਿਲਕੁਲ ਹੀ ਬੇਕਾਰ ਹੈ, ਦੁੱਖ ਦਾ ਮੁਕਾਬਲਾ ਹਿੰਮਤ ਨਾਲ ਕਰਨਾ ਚਾਹੀਦਾ ਹੈ। ਚਿੰਤਾ ਬਲ ਪਤਨ ਕਰਦੀ ਹੈ, ਸਾਨੂੰ ਮਾਨਸਿਕ ਸਰੀਰਕ ਸ਼ਕਤੀ ਕਾਰਨ ਖਰਾਬ ਨਹੀਂ ਕਰਨੀ ਚਾਹੀਦੀ। ਸ਼ਕਤੀ ਨਾਲ ਕੋਈ ਚੰਗਾ ਕੰਮ ਕਰਨਾ ਚਾਹੀਦਾ ਹੈ। ਕਲਪਨਾ ਦੁੱਖਾਂ ਨੂੰ ਨੇੜੇ ਨਾ ਆਉਣ ਦਿਓ, ਜੀਵਨ ਨੂੰ ਖੁਸ਼ ਅਤੇ ਸਿਹਤਮੰਦ ਬਣਾਓ। ਚਰਿੱਤਰ ਨਿਰਮਾਣ ਲਈ ਡਰ ਅਤੇ ਚਿੰਤਾ ਦਾ ਨਾਸ ਕਰੋ, ਇਸੇ ਲਈ ਦੁਨੀਆ ਆਨੰਦਮਈ ਹੋਏਗੀ। ਚਿੰਤਾ ਅਤੇ ਡਰ ਨੂੰ ਪਰੇ ਕਰਨਾ ਸੰਭਵ ਹੈ, ਤੁਹਾਡੇ 'ਚ ਆਤਮ ਵਿਸ਼ਵਾਸ ਜ਼ਰੂਰ ਹੋਣਾ ਚਾਹੀਦਾ ਹੈ। ਅਗਲਾ ਲੇਖ ਹੈ, ਦੁਸ਼ਮਣ ਨੂੰ ਕਿਵੇਂ ਹਰਾਈਏ। ਹੋਰੇਸ ਫਲੈਚਰ ਦਾ ਕਹਿਣਾ ਹੈ, ਛੁਪੇ ਹੋਏ ਡਰ ਦੀ ਭਾਵਨਾ ਹੀ ਮਨੁੱਖ ਦੀ ਸਭ ਤੋਂ ਵੱਡੀ ਦੁਸ਼ਮਣ ਹੈ। ਉਹਨੂੰ ਸਿਰਫ ਮਨੋ ਬਲ ਨਾਲ ਹੀ ਬਾਹਰ ਕੱਢਿਆ ਜਾ ਸਕਦਾ ਹੈ। ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ, ਨਾ ਹੀ ਦਬਾਇਆ ਜਾ ਸਕਦਾ। ਇਹ ਡਰ ਰੂਪੀ ਦੁਸ਼ਮਣ ਸਾਡੀ ਕਲਪਨਾ ਦੀ ਉਪਜ ਹੈ ਅਤੇ ਅਸੀਂ ਉਸੇ ਕਲਪਨਾ ਤੋਂ ਹਰ ਵੇਲੇ ਡਰਦੇ ਰਹਿੰਦੇ ਹਾਂ। ਜੇ ਤੁਸੀਂ ਬੁਖਾਰ ਤੋਂ ਡਰਦੇ ਹੋ ਤਾਂ ਤੀਕ ਡਰਦੇ ਹੋ ਜਦ ਤੱਕ ਤੁਹਾਨੂੰ ਉਹਦਾ ਅਸਲੀ ਅਨੁਭਵ ਨਹੀਂ ਹੋ ਜਾਂਦਾ। ਬੁਖਾਰ ਹੋਣ 'ਤੇ ਪਤਾ ਲੱਗਦਾ ਹੈ ਕਿ ਉਹ ਮਾਰੂ ਨਹੀਂ ਹੈ, ਪਰ ਤੁਸੀਂ ਚਿੰਤਾ ਨਾਲ ਹੀ ਦੁੱਖ ਪਾਉਂਦੇ ਹੋ। ਬੁਖਾਰ ਕਰਕੇ ਪੀੜ ਅਤੇ ਕਮਜ਼ੋਰੀ ਆਦਿ ਹੋ ਸਕਦੀ ਹੈ। ਡਰ ਦੇ ਕਾਰਨ ਸਾਨੂੰ ਅਸਲ ਤੋਂ ਵੱਧ ਦੁੱਖ ਹੁੰਦਾ ਹੈ। ਬੁਰੀ ਖਬਰ ਦਾ ਸ਼ੱਕ ਅਸਲ ਤੋਂ ਵੱਧ ਮਾਰੂ ਹੁੰਦਾ ਹੈ। ਡਰ ਛੂਤ ਦੀ ਬਿਮਾਰੀ ਹੈ। ਡਰ ਨਾਲ ਤੁਸੀਂ ਆਲੇ ਦੁਆਲੇ ਨੂੰ ਬਿਮਾਰ ਕਰ ਦਿੰਦੇ ਹੋ। ਜਦੋਂ ਮਹਾਂਮਾਰੀ ਫੈਲਦੀ ਹੈ ਤਾਂ ਕਮਜ਼ੋਰ ਮਨ ਵਾਲੇ ਲੋਕ ਹੀ ਵੱਧ ਸ਼ਿਕਾਰ ਹੁੰਦੇ ਹਨ। ਡਰ ਕਮਜ਼ੋਰ 'ਤੇ ਹੀ ਅਸਰ ਕਰਦਾ ਹੈ, ਸਿਹਤਮੰਦ ਲੋਕਾਂ 'ਤੇ ਨਹੀਂ। ਅਮਰੀਕਾ ਦੇ ਇੱਕ ਨਗਰ ਨਿਊਲੀਅਰ ਅਰਨਸ ਦੇ ਇੱਕ ਹੋਟਲ 'ਚ ਇੱਕ ਅਧਿਆਪਕ ਆਏ। ਉਹਨੂੰ ਪੀਤ ਬੁਖਾਰ ਹੋ ਗਿਆ। ਹੋਟਲ ਵਾਲੇ ਡਰ ਗਏ। ਉਹਨਾਂ ਨੇ ਸੈਮੂਅਲ ਕਾਰਨਰਾਈਟ ਨੂੰ ਬੁਲਾਇਆ। ਡਾਕਟਰ ਨੇ ਹੋਟਲ ਵਾਲਿਆਂ ਨੂੰ ਕਿਹਾ ਕਿ ਇਸ ਬਿਮਾਰੀ ਦੇ ਫੈਲਣ ਦੀ ਕੋਈ ਸੰਭਾਵਨਾ ਨਹੀਂ ਹੈ, ਇਹ ਛੂਤ ਨਹੀਂ ਹੈ। ਇਸ ਮਰੀਜ਼ ਕੋਲ ਫਲ ਫੁੱਲ ਲੈ ਕੇ ਜਾਓ ਅਤੇ ਸਧਾਰਨ ਵਿਹਾਰ ਰੱਖੋ, ਇਹ ਮਰੇਗੀ ਨਹੀਂ। ਇਸ ਨੀਤੀ ਨਾਲ ਤੁਹਾਨੂੰ ਵੀ ਲਾਭ ਹੋਏਗਾ ਅਤੇ ਹੋਰਾਂ ਨੂੰ ਵੀ। ਇੱਕ ਇਸਤਰੀ ਇਹਨੂੰ ਛੂਤ ਜਾਣ ਕੇ ਡਰਦੀ ਰਹੀ ਅਤੇ ਉਹਨੂੰ ਆਪਣੇ ਆਪ ਨੂੰ ਹੋਟਲ ਦੇ ਇੱਕ ਕਮਰੇ 'ਚ ਬੰਦ ਕਰ ਲਿਆ। ਉਹ ਨਾ ਕਿਸੇ ਕੋਲ ਜਾਂਦੀ, ਨਾ ਗੱਲ ਕਰਦੀ। ਅਧਿਆਪਕਾ ਤਾਂ ਠੀਕ ਹੋ ਗਈ, ਪਰ ਉਸ ਔਰਤ ਨੂੰ ਪੀਤ ਬੁਖਾਰ ਨੇ ਆ ਫੜਿਆ। ਬੜੇ ਯਤਨਾਂ ਬਾਅਦ ਉਹਨੂੰ ਬਚਾਇਆ ਗਿਆ। ਡਾਕਟਰ ਕਾਰਫਰਾਈਟ ਦੀ ਖਾਸ ਗੱਲ ਇਹ ਸੀ ਕਿ ਉਹ ਮਰੀਜ਼ ਦੇ ਮਨ 'ਚੋਂ ਡਰ ਕੱਢ ਦਿੰਦੇ ਸੀ, ਛੂਤ ਰੋਗਾਂ ਤੋਂ ਵੀ ਬਚਾ ਲੈਂਦੇ ਸੀ। ਉਸ ਮਾਨਸਿਕ ਸ਼ਕਤੀ ਰਾਹੀਂ ਸਰੀਰ ਬਿਮਾਰੀ 'ਤੇ ਕਾਬੂ ਕਰਵਾਉਂਦੇ ਸੀ। ਜਿਨ੍ਹਾਂ ਦਾ ਮਾਨਸਿਕ ਸੰਤੁਲਨ ਠੀਕ ਹੋਵੇ ਉਹ ਆਪਣਾ ਜੀਵਨ ਨਿਡਰ ਹੋ ਕੇ ਬਿਤਾਉਂਦੇ ਹੈ। ਉਹ ਕਿਸੇ ਕਾਲਪਨਿਕ ਡਰ ਨਾਲ ਨਹੀਂ ਡਰਦੇ, ਦਿਮਾਗ ਰਾਹੀਂ ਸਰੀਰ ਨੂੰ ਵਸਟ ਰੱਖਦੇ ਹਨ। ਨੱਟ ਜਦੋਂ ਰੱਸੇ 'ਤੇ ਤੁਰਦਾ ਹੈ ਤਾਂ ਲੋਕ ਹੈਰਾਨ ਹੋ ਕੇ ਵਾਹ ਵਾਹ ਕਰਦੇ ਹੈ। ਇਸ ਖੇਡ ਨੂੰ ਵੇਖਣ ਦਾ ਕਾਰਨ ਹੈ ਕਿ ਉਹਨੇ ਡਰ ਨੂੰ ਜਿੱਤ ਲਿਆ। ਇਸ ਵਿੱਚ ਮਾਸਪੇਸ਼ੀਆਂ ਅਤੇ ਅੱਖਾਂ ਨੂੰ ਕਾਬੂ ਰੱਖਦੇ ਹੋਏ ਸਰੀਰਕ ਸੰਤੁਲਨ ਨੂੰ ਬਣਾ ਕੇ ਰੱਖਦੇ ਹੈ। ਸ਼ਾਂਤ ਅਤੇ ਨਿਡਰ ਹਨ, ਇਹ ਹੋਣਾ ਬੜਾ ਜ਼ਰੂਰੀ ਹੈ। ਬੱਚੇ ਹਨੇਰੇ ਕਮਰੇ 'ਚ ਜਿਸ ਭੂਤ ਤੋਂ ਡਰਦੇ ਹੈ ਉਹ ਭੂਤ ਮਾਂ ਪਿਓ ਲਈ ਤਾਂ ਹੁੰਦਾ ਹੀ ਨਹੀਂ, ਅਤੇ ਜੇ ਉਹਨੂੰ ਪਤਾ ਲੱਗ ਜਾਏ ਕਿ ਭੂਤ ਨਹੀਂ ਹੁੰਦਾ ਤਾਂ ਉਹਦਾ ਡਰ ਵੀ ਖਤਮ ਹੋ ਜਾਂਦਾ ਹੈ। ਇੱਕ ਵਾਰ ਇੱਕ ਸ਼ਹਿਰ ਤੋਂ ਬੱਚਾ ਪਿੰਡ 'ਚ ਗਿਆ। ਸ਼ਹਿਰੀ ਬੱਚਾ ਘਾਹ 'ਤੇ ਇੰਝ ਤੁਰਨ ਲੱਗਾ ਜਿਵੇਂ ਗਰਮ ਲੋਹੇ 'ਤੇ ਪੈਰ ਰੱਖ ਰਿਹਾ ਹੋਵੇ।
ਉਹ ਡਰ ਰਿਹਾ ਸੀ। ਜਦੋਂ ਉਹਨੇ ਪੇਂਡੂ ਬਾਲਾਂ ਨੂੰ ਖੇਡਦੇ ਵੇਖਿਆ ਤਾਂ ਉਹਦਾ ਡਰ ਖਤਮ ਹੋ ਗਿਆ। ਬਚਪਨ ਵਿੱਚ ਹੀ ਡਰ ਦੀ ਭਾਵਨਾ ਮਨ 'ਚ ਜਗ੍ਹਾ ਬਣਾ ਲੈਂਦੀ ਹੈ। ਬਚਪਨ ਦੀ ਛਾਪ ਨੂੰ ਮਿਟਾਉਣਾ ਬੜਾ ਔਖਾ ਹੈ। ਸਾਨੂੰ ਕਲਪਨਾ ਨਾਲ ਮਨ ਨੂੰ ਬਲ ਦੇਣਾ ਚਾਹੀਦਾ, ਤਾਂ ਹੀ ਡਰ ਖਤਮ ਹੁੰਦਾ ਹੈ। ਕਈਆਂ ਦੇ ਮਨ 'ਚ ਨੌਕਰੀ ਜਾਣ ਦਾ ਡਰ ਹੁੰਦਾ ਹੈ, ਉਹ ਭਵਿੱਖ ਦੀ ਚਿੰਤਾ ਤੋਂ ਡਰਦੇ ਹਨ। ਵਰਤਮਾਨ 'ਤੇ ਧੀਰਜ ਰੱਖਣਾ ਚਾਹੀਦਾ ਹੈ। ਨੌਕਰੀ ਖਤਮ ਹੋਣ 'ਤੇ ਵੀ ਚਿੰਤਾ ਨਾ ਕਰੋ, ਨੌਕਰੀ ਲੱਭਣ ਦਾ ਯਤਨ ਕਰੋ। ਚਿੰਤਾ ਕਲਪਨਾ ਮੁਸ਼ਕਿਲ ਹੀ ਹੈ। ਅਤੀਤ, ਵਰਤਮਾਨ ਅਤੇ ਭਵਿੱਖ ਕਿਸੇ ਵੀ ਤਰ੍ਹਾਂ ਚਿੰਤਾ ਕਰਨਾ ਠੀਕ ਨਹੀਂ ਹੈ। ਡਰ ਨੂੰ ਖਤਮ ਕਰਨ ਲਈ ਮਨ ਨੂੰ ਸਮਝਾਓ ਅਤੇ ਡਰ ਨੂੰ ਖਤਮ ਕਰਕੇ ਮਨ ਨੂੰ ਖੁਸ਼ ਰੱਖੋ। ਇਹਦੀ ਕੋਈ ਹੋਂਦ ਨਹੀਂ ਹੈ, ਇਹ ਸਾਡੇ ਮਨ ਸਰੀਰ ਨੂੰ ਖਤਮ ਕਰਦਾ ਹੈ। ਇਸ ਤੋਂ ਪਰਹੇਜ਼ ਕਰੋ। ਜਿਵੇਂ ਅਸੀਂ ਉਹਨਾਂ ਚੀਜ਼ਾਂ ਤੋਂ ਡਰਦੇ ਹਾਂ ਜਿਨ੍ਹਾਂ ਨਾਲ ਢਿੱਡ ਪੀੜ ਹੁੰਦੀ ਹੈ, ਮਨ 'ਚ ਚੰਗੇ ਵਿਚਾਰ ਅਤੇ ਸੁਝਾਅ ਰੱਖੋ। ਜਿਸ ਤਰ੍ਹਾਂ ਕੁਸ਼ਤੀ 'ਚ ਜਿੱਤਣ ਲਈ ਦਾਅ ਪੇਚ ਸਿੱਖਣੇ ਪੈਂਦੇ ਆ, ਉਸੇ ਤਰ੍ਹਾਂ ਚਿੰਤਾ, ਡਰ ਅਤੇ ਮੁਕਾਬਲੇ ਲਈ ਮਨ ਨੂੰ ਸਮਝਾਓ। ਮਨ ਨੂੰ ਚੁਸਤੀ ਫੁਰਤੀ 'ਚ ਰੱਖੋ। ਦੁੱਖ, ਡਰ ਅਤੇ ਵਿਚਾਰਾਂ ਨੂੰ ਮਨ 'ਤੇ ਹਾਵੀ ਨਾ ਹੋਣ ਦਿਓ। ਹਾਰ ਜਾਓ ਤਾਂ ਆਪਣੇ ਅਨੁਭਵ ਨੂੰ ਮੁੜ ਕਾਰਜ ਰੂਪ ਦਿਓ। ਕੰਮ 'ਚ ਸਫਲ ਹੋਣ ਲਈ ਕੰਮ ਪ੍ਰਤੀ ਉਤਸ਼ਾਹ ਦਿਖਾਓ ਅਤੇ ਜਸ 'ਤੇ ਭਾਗੀ ਬਣੋ। ਸਵੈ ਬਲ ਨੂੰ ਇਕੱਤਰ ਕਰੋ। ਮਨ 'ਚ ਖੁਸ਼ੀ, ਹੁਲਾਸ ਅਤੇ ਆਸ ਦੇ ਭਾਵ ਰੱਖੋ। ਡਰ ਦੇ ਵਿਚਾਰਾਂ ਨੂੰ ਦੂਰ ਕਰਨਾ ਸੰਭਵ ਹੈ। ਵਿਚਾਰਾਂ ਨੂੰ ਬਦਲੋ। ਖੁਸ਼ੀ ਦੇ ਵੇਲੇ ਨੂੰ ਚੇਤੇ ਕਰੋ। ਮਨੋਰੰਜਕ ਕਿਤਾਬਾਂ ਪੜ੍ਹੋ। ਸਭ ਤੋਂ ਵੱਧ ਡਰ ਮੌਤ ਹੈ। ਇਹ ਡਰ ਦੀ ਚਰਮ ਸੀਮਾ ਹੈ। ਮੌਤ ਸਭ ਲਈ ਭੇਤ ਹੈ। ਤਰਕ ਰਾਹੀਂ ਮਨ ਨੂੰ ਸਮਝਾਓ। ਡਰ ਨਿਰਜੀਵ ਬਣਾ ਦਿੰਦਾ ਹੈ ਅਤੇ ਮੌਤ ਦੇ ਡਰ ਨਾਲ ਬੰਦਾ ਮੁਰਦਾ ਬਣ ਜਾਂਦਾ ਹੈ। ਮੌਤ ਤੋਂ ਡਰਨ ਦਾ ਵੀ ਕੋਈ ਆਧਾਰ ਨਹੀਂ। ਮੁਰਦੇ ਨੂੰ ਜੋ ਮਰਜ਼ੀ ਕਰੀ ਜਾਓ, ਮੁਰਦੇ ਨੂੰ ਕੋਈ ਦੁੱਖ ਨਹੀਂ ਹੁੰਦਾ। ਮਰਨਾ ਤਾਂ ਹੈ ਹੀ, ਫਿਰ ਡਰਨਾ ਕਿਉਂ? ਇਹ ਇੱਕ ਨਿਸ਼ਚਿੰਤ ਤੱਤ ਹੈ ਕਿ ਪੰਜ ਤੱਤ ਦਾ ਇੱਕ ਪੁਤਲਾ, ਇਹ ਪੁਤਲਾ ਇੱਕ ਦਿਨ ਫਿਰ ਆਪਣੇ ਤੱਤਾਂ 'ਚ ਮਿਲ ਜਾਏਗਾ। ਇਹ ਜਾਣਦੇ ਹੋਏ ਵੀ ਮੌਤ ਦੇ ਡਰ ਨਾਲ ਜੀਵਨ ਨੂੰ ਦੁਖੀ ਅਤੇ ਉਤਸ਼ਾਹਹੀਣ ਬਣਾ ਰੱਖਣਾ ਕਿੱਧਰ ਦੀ ਬੁੱਧੀਮਾਨੀ ਹੈ। ਜਿੱਥੋਂ ਤੱਕ ਹੋ ਸਕੇ ਛੇਤੀ ਤੋਂ ਛੇਤੀ ਇਸ ਡਰ ਨੂੰ ਆਪਣੇ ਮਨ ਵਿੱਚੋਂ ਬਾਹਰ ਕੱਢ ਦਿਓ। ਧੰਨਵਾਦ।